इस वीडियो ਤੁਹਾਡੇ ਵਾਸਤੇ ਸਰਪ੍ਰਾਈਜ਼ ਵੀ ਹੈਗਾ ਕਿ ਮੇਰਾ ਆ ਰਿਹਾ ਜੇ ਫੋਨ ਨੰਬਰ ਤੇ ਤੁਸੀਂ ਮੇਰਾ ਰابطਾ ਵੀ ਕਰ ਸਕਦੇ ਹੋ ਕਿਉਂਕਿ ਹੁਣ ਹਰ ਬੰਦੇ ਨਾਲ ਮੈਂ ਰابطਾ ਕਰਾਂਗਾ ਜਿਹੜੇ ਮੇਰੇ ਬੰਦੇ ਭਾਈ ਮੇਰਾ ਰابطਾ ਕਰਨਾ ਚਾਹੁੰਦੇ ਨੇ ਫੋਨ ਨੰਬਰ ਮੈਂ ਥੱਲੇ ਦੇ ਦਿੱਤਾ ਹੈਗਾ ਤੁਸੀਂ ਮੇਰਾ ਬਾਕੀ ਜੀ ਪਰੇਸ਼ਾਨੀ ਤਾਂ ਇਹੀ ਆਏਗੀ ਕਿ ਘਰ ਜਿਹੜਾ ਹੈਗਾ ਮੈਂ ਸੋਚਿਆ ਸੀਗਾ ਕਿ ਜਲਦੀ ਜਲਦੀ ਇਹਨੂੰ ਮੁਕੰਮਲ ਹੋ ਜਾਵੇਗਾ ਲੇਕਿਨ ਹੋ ਸਕਦਾ ਹੈਗਾ ਘਰ ਦਾ ਕੰਮ ਰੁਕ ਜਾਵੇ ਅੰਮੀ ਸੋਚਦੀ ਸੀਗੀ ਕਿ ਨਾ ਮੇਰਾ ਘਰ ਜਲਦੀ ਜਲਦੀ ਬਣ ਜਾਵੇ ਲੇਕਿਨ ਜਿਹੜੇ ਆਂਟੀ ਨੇ ਪਹਿਲੇ ਪੈਸੇ ਇੱਕ ਨੇ ਭੇਜੇ ਸੀਗੇ ਉਹਨੇ ਨਾਲ ਤੁਸੀਂ ਦੇਖਿਆ ਹੈਗਾ ਕਿ ਮੈਂ ਸਾਰਾ ਸਮਾਨ ਲੈ ਆਇਆ ਵਿੰਡੋ ਤੱਕ ਦੇ ਪੈਸੇ ਦੇ ਆਇਆ ਆ ਗਿਆ ਮੈਂ ਪਹਿਲੇ ਐਡਵਾਂਸ ਹੀ ਦੇਤੇ ਸੀਗੇ बिस्मिल्लाहिर्रहमानिर्रहीम अस्सलाम वालेकुम की हाल चाल मैं तमाम बहन भाइयों अल्लाह दे फजल करम नसीब बिल्कुल ठीक ठाक हाँ जे साडे बहन भाई चैनल ते नवे ने या पुराने ने जिन्होंने चैनल सबसक्राइब नहीं किया घंटी वाला बटन नहीं दबाया चैनल सबसक्राइब भी कर लो तो घंटी वाला बटन भी दबा लो चलो फिर अद वलाग करने स्टार्ट तो रात में थोड़ी जी परेशानी बनी सी जो ना अम्मी जान लैके आया आ गया उदो अम्मी जान ने थोड़ी तबीयत खराब हुई खराब ऐसे वजह तो हुई कि अम्मी ने जो आई तो उत्थे अंदर बैड से जाके लेटी इंज कर गर्दन की इतों उन्होंने सैंपल कड़े से थोड़ा जो खून निकले जिंदी वजह तो मैं चक्कर आ गए तो फिर मैं जाकर ना दुकान तो ठंडा जूस लिया तो जिन्हें अम्मी ने ना कुछ तबीयत उदो ठीक हो गई सी तो बाद अम्मी रेस्ट कर रही है मैं अम्मी ने कहा तू कोई काम नहीं करना क्योंकि काम तो अम्मी पहले नहीं करा दिता फिर मैं उन्होंने कहा है तू कोशिश भी करे ना काम करा तेन मैं काम नहीं करा दिया तो बाकी सुबह सुबह अम्मी ने मैं कहा है तू ना इटा वगैरह पानी ला दे इटा ने पानी लाया पिछले दीवारों भी पानी लाया है तो अज इस वीडियो तुहाडे वास्ते सरप्राइज़ भी हैगा कि मेरा आ रहा जे फोन नंबर तो तुम मेरा रابطہ भी कर सकते हो क्योंकि हुण हर बंदे नाल मैं रابطہ करांगा जिहड़े मेरे बहन भाई मेरा रابطہ करना चाहते ने फोन नंबर मैं थले देता है तुम मेरे नाल रابطہ कर सकते हो हर बंदा मेरे नाल गल कर सकता व्हाट्सएप पर करो या दूसरा कॉल पर करो जिस तरह मर्जी करो आ मेरा रابطہ नंबर है गल कर सकते हो मैं किसी बंदे ये नहीं कि किसी की कॉल ना चक्का हर बंदे की चक्कागा हर बंदे ने गल करांगा जिवें तुसीं चाहो एक इन्हें मैं ते होर भी एक ना परेशानी बनी खोती है वो तुहानूं थल्ले जाके दसणागे क्योंकि मेरा बल दर्द करन लग जांदा ज़्यादा टाइम ना कैमरा फड़ी रखा था बाकी जी परेशानी तो यही हैगी कि घर जिहड़ा हैगा मैं सोचा सीगा कि जल्दी जल्दी इहनूं मुकम्मल हो जाएगा लेकिन हो सकता है घर का काम रुक जाए अम्मी सोचती सीगी कि ना मेरा घर जल्दी जल्दी बन जाए लेकिन जिहड़े आंटी ने पहले पैसे एक ने भेजे सीगे उन्हें तुम्हें देखा है तो मैं सारा समान लाया विंडो तक के पैसे दे आया आ गया मैं पहले एडवांस ही देते सीगे तो वो जी विंडो ने गियाँ वो थोड़े जी छोटे साइज दियाँ सीगियाँ चाची मिश्री ने बड़ा वो साइज रखता हूँ उन्होंने कोलो होर डिजाइन चूज करके बनवानिया पैनिया ने उन्होंने मैं कहंगा तुम उदे किधरे बेच लो थोड़ी महंगी दूसरी मनगी वड्डिया तो वड्डिया बनवा लवेंगे तो बाकी जी जे बाद आंटी ने पैसे भेजे से उन्हें चाचू मिस्त्री ने दिहाड़ियाँ दीतिया ने अम्मी जान का इलाज ही उन्हें करवाया है तकरीबन अम्मी उन्हें कितने बचे पैन तीह हज़ार रुपया बचा गया तो 30,000 रुपये छत्ता समान नहीं आ सकता ना तो बाकी 2700 रुपया रोजाना तो लै जाता क्योंकि दो मजदूर ने गे तो एक मिस्त्री है 1400 रुपया मजदूर का 1300 रुपये मिस्त्री की दिहाड़ी हालांकि चाची मिस्त्री भी 1400 मंगता से कहने 1400 दो 1400 उन्होंने मिलता है इतने है दूसरा बन रहा पुलिस स्टेशन उतों मिलता है कहते सके उतो सू 1400 मिलता है तो कहता साढ़े को चलो 1300 ले रखा असं क्या तेन देना ही 1300 सी हाँ 2700 रुपया वो लै जाते हैं तो बाकी इन्होंने 30,000 रुपये ने छत्ता समान नहीं आना मैं बड़ी परेशानी बनी खोती है फिर असी अपने आप से कुछ ना कुछ की रखी है क्योंकि जो तनखा आती ना उन्होंने चू जी कोई एक दो बोरिया लैके सीमेंट जिथे ना सुई लांदे ने ना इक इन्हां नूं जगह सारी फुल जांदी ते इत्थों राती ना थोड़ा जिहा ब्लड निकल जांदी वजह तों ना जिहड़ी है ना
तबीयत बहुत ज़्यादा खराब हो गई सी। तो बाकी जी एक इन्होंने बहुत ही ज्यादा सानू परेशानी बनी है। तो आज मैं अपना तो नंबर दे दिया था कि मेरे परेशानी पहले पहले से घर तैयार करके बच्चों को शिफ्ट कर दी थी क्योंकि सब कुछ घर की परेशानी। हालांकि क्योंकि ना आले तक ऑपरेशन का भी टाइम मिलेगा तो बिजली चली गई रात में था पता नहीं किधर है वो 2:30 बजे बिजली आई है तो उन सुबह सुबह आई हैगी रात में 2:30 बजे आई घंटा रही घंटा आंदी 2 घंटे कोई नहीं कोई नहीं रिपोर्टा भेज देवांगे तो या कुछ फिर कहेंगे ਕਮਲ ਹੋਣ ਦੇ ਵਿੱਚ ਨਾ ਉਦਲੇ ਸਿਰ ਘਰ ਜਿਹੜਾ ਨਾ ਬੱਚਿਆਂ ਨੂੰ ਬਣਾ ਕੇ ਬੱਚਿਆਂ ਦੀ ਪਰੇਸ਼ਾਨੀ ਮੈਨੂੰ ਪਿੱਛੇ ਜਿਹੜੀ ਨੇ ਖਤਮ ਹੋ ਜਾਓ ਕਿਉਂਕਿ ਬੱਚਿਆਂ ਦੀ ਪਰੇਸ਼ਾਨੀ ਮੈਨੂੰ ਜ਼ਿਆਦਾ ਰਹਿੰਦੀ ਕਿਉਂਕਿ ਮੇਰੇ ਪਿੱਛੋਂ ਜੇ ਬਾਰਿਸ਼ ਆ ਗਈ ਤੇ ਬੱਚੇ ਜਿਹੜੇ ਨੇ ਘਰ ਗਿਰ ਨਾ ਜਾਣ ਪਾਣੀ ਬੱਚਿਆਂ ਨੂੰ ਕਿੱਥੇ ਜੱਟਿਆ ਜਾਣਾ ਬਾਕੀ ਸੀ ਘਰ ਦੀ ਹਾਲਤ ਵੇਖੀ ਹੋਈ ਹੈਗੀ ਇੱਥੋਂ ਤੁਹਾਨੂੰ ਬਾਹਰ ਰੋਸ਼ਨੀ ਫੀਰ ਹੀ ਆਈ ਤੇ ਬਾਕੀ ਜੀ ਹੁਣ ਚਾਚੂ ਮਿਸਤਰੀ ਆਉਂਦੇ ਨੇਗੇ ਤੇ ਫਿਰ ਮੁਲਾਕਾਤ ਹੋਈ ਚਾਚੂ ਮਿਸਤਰੀ ਆ ਗਿਆ ਹੈਗਾ ते चाचू तू कल आला काम भी ना आज जल्दी जल्दी करना है जी रही मैं कहना आज जल्दी जल्दी ने मुकम्मल करिए मैं भी तेरे नाल ना कोई हाथ पटावांगा ते अपन छत्तां तक के करन लै चली। हाँ सब तो पहले जी मसाला बनाने लगे ने क्योंकि मसाला बनया तो फिर काम शुरू होना है क्योंकि तार वगैरह तो पहले कर लिया अच्छी तरह दीवारों तो और भी तू अच्छी तरह तार कर लेंदे लेकिन हम बिजली चली गई है जो बिजली आवेगी फिर उत्तर पानी और मार लवेंगे ते इधर ही दीवारा दुबारा पानी ला रहे हैं क्योंकि उन्होंने बिजली आ ही है हूँ कोई मसला नहीं अच्छी तरह दीवारा तार कर लेंगे उदे ही मसाले च पानी पा के रखते हैं तो कितने टाइम तक ना उत्ते इटा जोड़न लगे ने इटा तोड़ तक जोड़ गई चाचू मिस्त्री ने धागे वगैरह ला लेने हम भी काम शुरू करन लगे ने हेलो ते मैं जी अज इत उत्ते चाचू मिस्त्री को आ गया तो दूसरे चाचू ला ता जिटा जी बार इटा पो सीटन गए तो एक चाचू थले मसाला फड़ा रहा जरा इतने लाना है थले लैके मसाला तो नहीं लिया सकना इतने चाचू मिस्त्री गार्डर जी है जगह चूज कर रहा है क्योंकि उन्हें बराबर ही बनानी ने तो माप मूप कर रहे ने चाचू मिस्त्री जी आ ले वार मुकम्मल की खड़ा है तो फिर आज ये विचली दीवार हैगी मुकम्मल करनी तो उस तो बाद उनकी वारी ये तकरीबन सुबह की दिहाड़ी भी लग जानी है मेरा इधर ख्याल नहीं सीगा सुबह के दिन भी लग सकता है फ्रंट साइड वाली दीवार मुकम्मल हो गई है तो हूँ कहती परली साइड तो गोवा होनी ने आ दीवार अज मुकम्मल हो जानी मैं लग रहा तो जी दीवार उनका कुछ काम शुरू हो जाएगा तो सुबह जरा वाली दीवार हैगी मुकम्मल हो जाएगी तो परसों जाना है मंजान की रिपोर्टा लवन फिर चाचू मिस्त्री ने छुट्टी करा देनी क्योंकि हाले तक साढ़े को छत नहीं पाई जा मेरी तो बड़ी कोशिश थी कि छत पावे घर मुकम्मल करेंगे लेकिन नहीं यकीन गुंजाइश ही नहीं बन रही पैसे ही नहीं को इतने छत योगे बाकी आंटी एक ने भेजे थे तो उन्हें इतना काम कराया है तो पहले ही एक आंटी ने भेजे थे घर शुरू किया साढ़े को इन्होंने पैसे नहीं साढ़ा दिल ही नहीं इधर घर बनाने एक आंटी ने कहा इतने बनाओ मैं चलो ठीक है तो हूँ जी गोवा ला के उस साइड तक करन लगे ने
ਇੱਥੋਂ ਹੀ ਸਾਰੀਆਂ ਗੋਵਾਂ ਲਾ ਲਈਆਂ ਨੇਗੀਆਂ ਅਤੇ ਹੁਣ ਜੀ ਇੱਧਰ ਚਾਚੂ ਮਿਸਤਰੀ ਗੋਵਾਂ ਕਰਨ ਲੱਗੇ ਨੇ। ਕਹਿੰਦੇ ਤਾਂ ਕੋਈ ਨਹੀਂ ਤੇਰਾ ਟਾਈਮ ਲੱਗਣਾ ਕਿਉਂਕਿ ਥੋੜ੍ਹੇ ਜਿਹੇ ਵਾਰ ਨੇ, ਤਕਰੀਬਨ ਕਰ ਲਓ 10 ਵਾਰ ਹੋਣਗੇ ਅਤੇ ਉਦੋਂ ਛੋਟਾ ਟੋਟਾ ਹੈਗਾ। ਚਾਚੂ ਮਿਸਤਰੀ ਗੋਵਾਂ ਵਾਸਤੇ ਨੇ ਪਹਿਲਾਂ ਚੂਟਾਂ ਕੱਢ ਲੈਣੇ, ਬਾਲੇ ਇੱਥੇ ਪਾਉਣਗੇ, ਬਾਂਸ ਇੱਥੇ ਲਾ ਦੇਣਗੇ। ਅਤੇ ਅੱਬੂ ਜਾਨ ਨੇ ਸਬਜ਼ੀ ਵੇਚਤੀ ਹੈਗੀ, ਅੱਜ ਥੋੜ੍ਹੀ ਲੇਟ ਹੋ ਗਏ ਨੇ, ਲੇਕਿਨ ਸਾਡੇ ਵਾਸਤੇ ਨਾਲ ਫਰੂਟ ਹੀ ਵੇਚਦੇ ਨੇ। ਹਾਂ ਇੱਕ ਮਿੰਟ ਮੈਂ ਟਰੇ ਚੱਕ ਦਿੰਦਾ। ਹੈਲੋ, ਹਾਂ ਫਰੂਟ ਇੱਥੇ ਪਾ ਲਓ, ਅੰਗੂਰ ਵੀ ਹੈਗੇ ਨੇ ਨਾਲ, ਬੱਚਿਆਂ ਨੂੰ ਧੋ ਕੇ ਲਿਆ ਦੇ। ਹਾਂ ਅਤੇ ਅੱਗੇ ਮੈਂ ਕਹਿ ਰਿਹਾ ਸੀਗਾ ਕਿ ਕੱਲ੍ਹ ਪਰਸੋਂ 9 ਤਰੀਕ ਹੈਗੀ ਅਤੇ ਪਰਸੋਂ ਜਾਣਾ ਹੈਗਾ ਰਿਪੋਰਟਾਂ ਲੈਣ, ਲੇਕਿਨ 9 ਤਰੀਕ ਤਾਂ ਕੱਲ੍ਹ ਹੈਗੀ, ਕੋਸ਼ਿਸ਼ ਕਰਾਂਗੇ ਕਿ ਪਰਸੋਂ ਜਾ, ਕੀ ਪਤਾ ਲੈਬਾਰਟਰੀ ਬੰਦ ਨਾ ਹੋਵੇ, ਮੈਂ ਫੋਨ ਕਰਕੇ ਪੁੱਛ ਲਵਾਂਗਾ ਜੇ ਸੁਬਹਾ ਪਰਸੋਂ ਬੰਦ ਹੋਣੀ ਹੋਈ ਨਾ ਤਾਂ ਸੁਬਹਾ ਚਲੇ ਜਾਵਾਂਗੇ, ਫਿਰ ਚਾਚੂ ਮਿਸਤਰੀ ਛੁੱਟੀ ਕਰਾਉਣੀ ਪਈ, ਫਿਰ ਮੈਂ ਚਾਚੂ ਮਿਸਤਰੀ ਪਰਸੋਂ ਛੁੱਟੀ ਵੈਸੇ ਵੀ ਹੈਗੀ। ਹਾਂ ਫਿਰ 2 ਦਿਨ ਕੰਮ ਰੁਕ ਜਾਣਾ ਘਰ ਦਾ, ਆਪਾਂ ਨਾ ਕੋਸ਼ਿਸ਼ ਕਰਦੇ ਖਾਲਾਂ ਨੂੰ ਤੇ ਦੂਸਰਾ ਉਹਦੇ ਬੱਚਿਆਂ ਨੂੰ ਲੈ ਆਉਂਦੇ, ਉਹਨਾਂ ਇੱਥੇ ਛੱਡ ਦਿੰਦੇ ਜਾ ਕੇ। ਹਾਂ ਆ ਗਈ ਤੇ ਉਹਨਾਂ ਨੂੰ ਕੋਈ ਕੰਮ ਨਾ ਹੋਇਆ, ਬਲਕਿ ਤੁਸੀਂ ਵੇਖਿਆ ਹੈਗਾ ਅਗਲੇ ਦਿਨ ਉਹ ਆਈ ਸੀਗੀ ਤੇ ਖਾਲੂ ਜਾਣ ਕਹਿੰਦੇ ਪਿਛਾ ਘਰ ਇਕੱਲਾ ਹੈਗਾ, ਉੱਥੇ ਵੀ ਚੋਰੀ ਚਕਾਰੀ ਦਾ ਉਹਨਾਂ ਨੂੰ ਡਰ ਰਹਿੰਦਾ ਕਿਉਂਕਿ। ਹਾਂ ਨਿੱਬੂ ਵੀ ਤੇ ਚਾਚੂ ਮਿਸਤਰੀਆਂ ਵਾਸਤੇ ਗੋਸ਼ਤ ਵੀ, ਦੂਸਰਾ ਤੀਸਰਾ ਦਿਨ ਹੋ ਗਿਆ ਸੀ ਅੱਬੂ ਜਾਨ ਨੇ ਗੋਸ਼ਤ ਨਹੀਂ ਭੇਜਿਆ ਸੀਗਾ। ਅੱਗੇ ਨਾ 4th ਤੋਂ 5ਵੇਂ ਦਿਨ ਬਾਅਦ, ਤੀਸਰੇ ਦਿਨ ਬਾਅਦ, ਅਤੇ ਜਦੋਂ ਮਿਸਤਰੀ ਲੱਗਦੇ ਸੀਗੇ ਉਦੋਂ ਤੀਸਰੇ ਦਿਨ ਬਾਅਦ ਆਉਂਦਾ ਸੀ, ਸਾਰੀਆਂ ਸਬਜ਼ੀਆਂ ਮੈਨੂੰ ਲੱਗਦਾ ਰਲਾ ਕੇ ਆਲੂ ਟਿੰਡੇ ਗੋਸ਼ਤ ਅਤੇ ਮਸਾਲਾ। ਅਤੇ ਬਾਕੀ ਯਕੀਨਨ ਅਸੀਂ ਤਾਂ ਸੋਚਿਆ ਸੀਗਾ ਘਰ ਮੁਕੰਮਲ ਕਰਾਂਗੇ, ਲੇਕਿਨ ਹਾਲੇ ਤੱਕ ਕੀ ਪਤਾ ਕੰਮ ਜਿਹੜਾ ਹੈਗਾ ਰੋਕ ਦੇਈਏ। ਅੱਜ ਅੰਮੀ ਮੈਂ ਇੱਕ ਹੋਰ ਕੰਮ ਕਰਤੇ, ਮੈਂ ਆਪਣਾ ਨੰਬਰ ਦੇ ਦਿੱਤਾ ਵੀਡੀਓ ਉੱਤੇ, ਨਾ ਅੱਜ ਨੰਬਰ ਦੇ ਦਿੱਤਾ ਹੈਗਾ। ਮੈਂ ਕਿਹਾ ਸਾਰੇ ਮੇਰੇ ਭੈਣ ਭਾਈ ਨਾਰਾਜ਼ ਹੁੰਦੇ ਨੇ ਕਿ ਅਸੀਂ ਰਾਬਤਾ ਨਹੀਂ ਕਰ ਸਕਦੇ, ਬੜੇ ਮੇਰੇ ਭੈਣ ਭਾਈ ਰਾਬਤੇ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਉਹਨਾਂ ਨੂੰ ਇੰਸਟਾਗ੍ਰਾਮ ਦਾ ਨਹੀਂ ਪਤਾ, ਉਹਨਾਂ ਨੂੰ ਇੰਸਟਾਗ੍ਰਾਮ ਦਾ ਨਹੀਂ ਪਤਾ। ਅਤੇ ਚਲੋ ਹੁਣ ਤਾਂ ਰਾਬਤਾ ਨੰਬਰ ਮਿਲ ਗਿਆ ਜੀ, ਹੁਣ ਤਾਂ ਰਾਬਤਾ ਕਰਿਆ ਜੇ ਨਾ, ਅਤੇ ਕਿਸੇ ਨੂੰ ਇਹ ਨਹੀਂ ਕਿ ਰਿਪਲਾਈ ਨਹੀਂ ਅਸੀਂ ਦੇਵਾਂਗੇ, ਉਹ ਨਹੀਂ। ਵਟਸਐਪ 'ਤੇ ਮੈਂ ਕਹਿੰਦਾ ਜ਼ਿਆਦਾਤਰ ਗੱਲ ਕੀਤੀ ਕਰਾਂਗਾ, ਵਾਇਸ ਮੈਸੇਜ ਜਾਂ ਟਾਈਪਿੰਗ ਤੁਸੀਂ ਕਰਤੀ ਕਰਿਆ ਜੀ, ਵਟਸਐਪ 'ਤੇ ਮੈਂ ਕਰ ਲਈ ਕਰਾਂਗਾ ਹਰ ਬੰਦੇ ਨਾਲ ਗੱਲ, ਕਿਉਂਕਿ ਕਾਲ ਜਿਹੜੀ ਹੈ ਨਾ ਉਹ ਹੋਰ ਗੱਲ ਆ, ਕਾਲ 'ਤੇ ਬੰਦਾ ਕਦੀ ਕਿਤੇ ਮਸਰੂਫ ਬੈਠਾ ਹੁੰਦਾ ਨਾ, ਕਾਲ 'ਤੇ ਠੀਕ ਤਰ੍ਹਾਂ ਗੱਲ ਨਹੀਂ ਕਰ ਪਾਉਂਦਾ, ਅਤੇ ਵਾਇਸ ਮੈਸੇਜ ਦੇ ਜ਼ਰੀਏ ਜਿੰਨੇ ਮਰਜ਼ੀ ਬੰਦੇ ਮੇਰੇ ਨਾਲ ਗੱਲ ਕਰਨ। ਅਤੇ ਹੁਣ ਜੀ ਅੰਮੀ ਡੱਕਰੇ ਵਗੈਰਾ ਕਰਕੇ ਦੇਵੇਗੀ ਪ੍ਰੀਸ਼ਾ ਅਤੇ ਐਸ਼ਾ ਨੂੰ, ਐਸ਼ਾ ਅਤੇ ਪ੍ਰੀਸ਼ਾ ਮਿਲ ਕੇ ਨਾ ਪਕਾ ਲਵਾਂਗੀ ਚਾਚੂ ਮਿਸਤਰੀਆਂ ਵਾਸਤੇ। ਚਲੋ ਠੀਕ, ਹਾਂ ਚਲੋ ਠੀਕ ਹੈ। ਅੰਮੀ ਇੱਧਰ ਸਬਜ਼ੀਆਂ ਕੱਟਣ ਮਸਰੂਫ ਆ, ਅਤੇ ਚਾਚੂ ਮਿਸਤਰੀ ਜਿਹੜੇ ਨੇ ਉਹਨਾਂ ਨੂੰ ਗੋਵਾਂ ਕਰ ਰਹੀ, ਮੈਨੂੰ ਲੱਗਦਾ ਕੰਮ ਜਿਹੜਾ ਹੈਗਾ ਹੁਣ ਸ਼ੁਰੂ ਕਰਨ ਲੱਗੇ ਨੇ, ਉਹ ਪਹਿਲੇ 8 ਉਹਨਾਂ ਨੇ ਹੁਣ ਲਾਈ ਆ, ਅਤੇ ਅੱਜ ਮੈਨੂੰ ਲੱਗਦਾ ਇਹ ਮੁਕੰਮਲ ਹੋਵੇਗਾ। ਚਲੋ ਪਰਸੋਂ ਚਲੇ ਜਾਵਾਂਗੇ ਰਿਪੋਰਟਾਂ ਲਵਾਉਣੇ, ਹੁਣ ਬਸ ਨਾ ਲੈਬਾਰਟਰੀ ਵਾਲਾ ਪੁੱਛਣਾ ਕਿ ਜੁਮੇ ਨੂੰ ਉਹਨਾਂ ਨੂੰ ਛੁੱਟੀ ਤਾਂ ਨਹੀਂ ਨਾ ਆਉਂਦੀ, ਬਾਕੀ ਜੁਮੇ ਨੂੰ ਛੁੱਟੀ ਨਹੀਂ ਆਉਂਦੀ ਤਾਂ ਫਿਰ ਪਰਸੋਂ ਜਾ ਕੇ ਲਿਆਵਾਂਗੇ, ਨਹੀਂ ਤਾਂ ਕੱਲ੍ਹ ਚਲੇ ਜਾਵਾਂਗੇ ਜੇ ਛੁੱਟੀ ਹੁੰਦੀ ਜੁਮੇ ਨੂੰ ਤਾਂ। ਅਤੇ ਇੱਥੇ ਹੀ ਐਸ਼ਾ ਜਿਹੜੀ ਹੈਗੀ ਪਕਾ ਰਹੀ ਹੈ ਇੱਧਰ ਸਾਲਨ, ਅਤੇ ਅੰਮੀ ਜਿਹੜੀ ਹੈਗੀ ਚਾਚੂ ਮਿਸਤਰੀਆਂ ਵਾਸਤੇ ਨਾਲ ਪਾਣੀ ਬਣਾਉਣ ਲੱਗੀ। ਅੰਮੀ ਨੂੰ ਮੈਂ ਕਿਹਾ ਵੀ ਹੈਗਾ ਮੈਂ ਬਣਾ ਲੈਣਾਗਾ, ਅੰਮੀ ਨੇ ਕਿਹਾ ਨਹੀਂ। ਅਤੇ ਐਸ਼ਾ ਜੀ ਹੁਣ ਖਾਣਾ ਪਕਾਉਣ ਲੱਗੀ ਹੈ ਇੱਧਰ, ਅਤੇ ਅੰਮੀ ਜਾਨ ਜਿਹੜੀ ਹੈਗੀ ਚਾਚੂ ਮਿਸਤਰੀਆਂ ਵਾਸਤੇ ਪਾਣੀ ਬਣਾ ਰਹੇ ਹਨ। ਅੰਮੀ ਨੂੰ ਮੈਂ ਕਿਹਾ ਵੀ ਹੈਗਾ ਅੰਮੀ ਕਿ ਮੈਂ ਬਣਾ ਲੈਣਾਗਾ, ਅੰਮੀ ਨੇ ਕਿਹਾ ਨਹੀਂ ਪਤਾ ਨਹੀਂ ਤੇਰੇ ਕਿਹੋ ਜਿਹਾ ਬਣੇਗਾ, ਮੈਂ ਬਣਾ ਦੇਣੀ ਆਪੇ। ਮੈਂ ਲੈ ਆਉਣਾ ਅਤੇ ਉੱਥੇ ਅੰਦਰ ਫਰੀਜ਼ਰ ਚੋਰ ਤਾਂ ਨਹੀਂ ਬਰਫ਼ ਪਈ ਸੀ, ਅਤੇ ਉੱਤੇ ਉੱਤੇ ਥੋੜ੍ਹੀ ਜਿਹੀ ਆ ਜੀ, ਆਹ ਅੰਮੀ ਬਾਅਦ ਬਰਫ਼ ਮਿਲੀ ਹੈ ਜੀ, ਇਹ ਅਸੀਂ ਬਾਹਰ ਕਰਕੇ ਸੀ ਕਿ ਜੰਮ ਜਾਵੇਗਾ, ਅਤੇ ਆਹ ਨਿੱਬੂ ਉੱਤੇ ਜਿਹੜੀ ਕੱਲ੍ਹ ਆਪਾਂ ਲੈ ਕੇ ਛੱਪਰ ਰੱਖੀ ਸੀ ਉਹ ਤਾਂ ਜੰਮ ਕੇ ਕਿਵੇਂ ਆਕੜੀ ਪਈ ਆ ਗਈ, ਉਹ ਲੈ ਵੀ ਨਹੀਂ ਰਹੀ ਨਾਲ, ਜਾ ਕੇ ਮੈਂ ਕੋਸ਼ਿਸ਼ ਕਰਨਾ ਜੋ ਲਾਂਦੀ ਕਿ ਤੁਹਾਨੂੰ ਜਾ ਕੇ ਲਾਂਗੀ,
ਉਹਦੇ ਵਿੱਚ ਨਾ ਛੁਰੀ ਵਗੈਰਾ ਇਸਤੇਮਾਲ ਨਹੀਂ ਕਰਨੀ ਹੁੰਦੀ ਇਸੇ ਵਜ੍ਹਾ ਤੋਂ ਨਹੀਂ ਛੁਰੀ ਨਾ ਮਾਰਨੀ ਕਦੀ ਗੈਸ ਕਰੀ ਲੀਕ ਇੱਕ ਵਾਰੀ ਐਸ਼ਾ ਨੇ ਮਾਰੀ ਸੀ ਸਾਰੀ ਗੈਸ ਲੀਕ ਹੋ ਗਈ ਉਹ ਵੈਸੇ ਉਹਨੂੰ ਨੱਥਾ ਉੱਥਾ ਨਾ ਲਾ ਕੇ ਲੈਣ ਲੱਗੀ ਬਾਕੀ ਸੀ ਆ ਵੇਖ ਸਕਦੇ ਹੋ ਛਾਪਰ ਹੈ ਰੱਖੀ ਸੀਗੀ ਬਰਫ ਲੇਕਿਨ ਉਹ ਛਾਪਰ ਹੀ ਥੱਲੇ ਚਿੰਬੜ ਗਿਆ ਮੈਂ ਸਾਈਡਾਂ ਤੋਂ ਖਿੱਚ ਖਿੱਚ ਕੇ ਲਿਆ ਹੀ ਨਹੀਂ ਹੈਗਾ ਪਾਣੀ ਅਲਾ ਕੇ ਪਾਇਆ ਹੈਗਾ ਫਿਰ ਵੀ ਨਹੀਂ ਲੈ ਰਹੀ ਕੋਸ਼ਿਸ਼ ਕਰਨਾ ਔਖੀ ਸੌਖੀ ਹੱਥਾਂ ਲਾ ਕੇ ਲੈ ਜਾਵਾਂਗੀ ਬਾਕੀ ਬਰਫ ਲੈ ਕੇ ਲੇਕਿਨ ਮੁਸ਼ਕਿਲ ਬੜੀ ਨਾ ਲਈ ਆਈ ਬਸ ਆਹੀ ਬੜੀ ਹੈਗੀ ਮੱਥ ਧੋ ਲੈਣਾ ਪਹਿਲੇ ਹੈਲੋ ਹੁਣ ਹੋ ਜਾਵੇਗਾ ਠੰਡਾ ਪਾਣੀ ਬੜੀ ਮੁਸ਼ਕਿਲ ਨਾਲ ਲਾਈ ਆਈ ਕਿ ਚਾਚੂ ਮਿਸਤਰੀ ਦਾ ਪਾਣੀ ਹੀ ਬਣ ਗਿਆ ਹੈਗਾ ਅੱਜ ਹੁੰਦੇ ਨਾ ਆਹ ਫੜ ਲਓ ਉੱਧਰ ਨਹੀਂ ਇਹ ਫੜ ਲਓ ਦੇ ਫੜਾ ਦੇ ਲਓ ਬੋਨੀ ਸਾਲਾਂ ਨੱਚ ਤਰ੍ਹਾਂ ਲੱਗ ਗਈ ਅਤੇ ਹੁਣ ਜੀ ਐਸ਼ਾ ਪਾ ਰਹੀ ਹੈ ਵਿੱਚ ਗੋਸ਼ਤ ਵਗੈਰਾ ਅਤੇ ਅੱਜ ਪੱਕਣ ਲੱਗੇ ਨੇ ਆਲੂ ਟਿੰਡੇ ਗੋਸ਼ਤ ਬਾਕੀ ਟੱਕਰੇ ਬਾਅਦ ਪਾਉਣੇ ਬਾਕੀ ਚਾਚੂ ਮਿਸਤਰੀਆਂ ਤਕਰੀਬਨ ਇੱਥੇ ਨਹੀਂ ਕੁਛ ਹਾਰ ਲਈ ਜਾਏਗਾ ਅਤੇ ਚਾਚੂ ਮਿਸਤਰੀ ਉੱਧਰ ਚਲੇ ਜਾਣ ਕਿਉਂਕਿ ਮਸਾਲਾ ਹੀ ਖਤਮ ਹੋ ਗਿਆ ਸੀਗਾ ਅਤੇ ਪ੍ਰੀਸ਼ਾ ਜਿਹੜੀ ਰੋਟੀਆਂ ਲਵਾ ਕੇ ਲੈ ਕੇ ਆ ਗਿਆ ਚਾਚੂ ਮਿਸਤਰੀਆਂ ਨੂੰ ਰੋਟੀ ਦਿੰਦੇ ਅੱਜ ਇੱਥੇ ਬਹੁਤ ਜ਼ਿਆਦਾ ਧੁੱਪ ਹੈ ਜੀ ਇਸ ਵਾਸਤੇ ਅੰਦਰ ਕਮਰੇ ਦੇਖਦੇ ਹਾਂ ਅਤੇ ਮਸਾਲਾ ਜਿਹੜਾ ਉਹਦੇ 'ਚ ਉਹਨਾਂ ਨੇ ਪਾਣੀ ਪਾ ਕੇ ਰੱਖ ਦਿੱਤਾ ਅੰਮੀ ਨੇ ਜੀ ਚਾਚੂ ਮਿਸਤਰੀਆਂ ਵਾਸਤੇ ਰੋਟੀ ਸਾਲਾਂ ਨੂੰ ਕੱਢ ਦਿੱਤਾ ਅਤੇ ਇੱਧਰ ਬੈਠੇ ਹੈ ਬਾਕੀ ਜੀ ਇਹ ਵੀ ਸਾਲਨ ਚੱਕ ਕੇ ਦੇਣਾ ਆ ਗਿਆ ਸਾਲਨ ਜੀ ਇੱਧਰ ਲਿਆ ਕੇ ਦਿੱਤਾ ਤਾਂ ਹੁਣ ਠੰਡਾ ਪਾਣੀ ਲਿਆਉਣਾ ਹੈਗਾ ਉਸ ਤੋਂ ਬਾਅਦ ਫਿਰ ਮੈਂ ਬੈਗ ਖਾਵਾਂਗਾ ਬਾਕੀ ਚਾਚੂ ਮਿਸਤਰੀਆਂ ਨੂੰ ਪਾਣੀ ਵੀ ਦੇ ਦਿੱਤਾ ਹੈਗਾ ਅਤੇ ਹੁਣ ਖਾਣ ਲੱਗਿਆ ਮੈਂ ਰੋਟੀ ਮੀਆਂ ਨੇ ਮੈਨੂੰ ਦਿੱਤੀ ਹੈ ਅਤੇ ਭੁੱਖ ਬਹੁਤ ਜ਼ਿਆਦਾ ਲੱਗੀ ਕੁਰਤੀ ਕਿਉਂਕਿ ਆ ਰੋਟੀ ਲੇਟ ਹੋ ਗਈ ਤਕਰੀਬਨ ਹੁਣ ਟਾਈਮ ਹੋ ਰਿਹਾ ਹੈਗਾ 2 ਵਜੇ ਲੱਗੇ ਨੇ ਅੱਜ ਬਹੁਤ ਜ਼ਿਆਦਾ ਰੋਟੀ ਲੇਟ ਹੋ ਗਈ ਬਾਕੀ ਜੇ ਸਾਰਿਆਂ ਜਣਿਆਂ ਖਾਣਾ ਖਾ ਲਿਆ ਚਾਚੂ ਮਿਸਤਰੀ ਵੀ ਖਾਣਾ ਖਾ ਕੇ ਨਾ ਕੰਮ ਨੂੰ ਲੱਗ ਗਏ ਨੇਗੇ ਅਤੇ ਫੋਨ ਨੰਬਰ ਜਿਹੜਾ ਹੈਗਾ ਮੈਂ ਅੱਜ ਤੁਹਾਨੂੰ ਆਪਣਾ ਦੇ ਦਿੱਤਾ ਹੈਗਾ ਮੁੜ ਵੀ ਦੱਸ ਰਿਹਾ ਵਾਰ ਵਾਰ ਦੇ ਦਿੱਤਾ ਅਤੇ ਸਨੇਹ ਦੇ ਚੈਨਲ 'ਤੇ ਵੀ ਦੇ ਦੇਣਾ ਮੈਂ ਉੱਥੇ ਤਕਰੀਬਨ ਮੈਂ ਕਹਿੰਦਾ ਇਹਦੇ ਨਾਲ ਪਹਿਲਾਂ ਹੀ ਅਪਲੋਡ ਵੀਡੀਓ ਹੋ ਜਾਂਦੀ ਜਾਂ ਹੋ ਸਕਦਾ 2-3 ਘੰਟੇ ਬਾਅਦ ਹੋ ਜਾਵੇ ਉਹਦੇ ਚੈਨਲ 'ਤੇ ਜਿਹੜੀ ਇਸ ਚੈਨਲ 'ਤੇ ਅਪਡੇਟ ਹੋਵੇਗੀ ਉਸ 'ਤੇ ਵੀ ਉਹੀ ਹੋਏਗੀ ਸੇਮ ਹੋਈ ਨਹੀਂ ਹੋਏਗੀ ਥੋੜ੍ਹੀ ਜਿਹੀ ਚੇਂਜ ਕਰਕੇ ਇਹ ਨੰਬਰ ਤਾਂ ਮੈਂ ਉਹਦੇ 'ਚ ਹੀ ਦੇਣਾ ਹੈਗਾ ਇਹ ਦੋਨਾਂ ਚੈਨਲ 'ਤੇ ਨੰਬਰ ਦੇਣਾ ਅਤੇ ਸਨੇਹ ਦਾ ਜਿਹੜਾ ਇੰਸਟਾਗ੍ਰਾਮ ਹੈ ਉਹ ਵੀ ਨਵਾਂ ਬਣਾਉਣਾ ਹੈਗਾ ਅਤੇ ਅੰਮੀ ਜਾਨ ਤੁਹਾਨੂੰ ਹੁਣ ਆਹਿਸਤਾ ਆਹਿਸਤਾ ਇਲਾਜ ਕਰਾਉਂਦੇ ਹਾਂ ਆਪਣੀ ਗੁਜ਼ਾਇਸ਼ ਦੇ ਮੁਤਾਬਿਕ ਕਿਉਂਕਿ ਨਾਲ ਜਿਹਾ ਗਾਰ ਹੈਗਾ ਇਹ ਵੀ ਔਖਾ ਸੌਖਾ ਤਮੀਰ ਕਰਨਾ ਹੈਗਾ ਬੜੇ ਮੇਰੇ ਭੈਣ ਭਾਈ ਕਹਿੰਦੇ ਨੇਗੇ ਕਿ ਤੁਸੀਂ ਕਹਿੰਦੇ ਹੋਗੇ ਕਿ ਗਾਰ ਨਾਲ ਤਮੀਰ ਕਰਾਉਣਾ ਹੈਗਾ ਅੰਮੀ ਜਾਨ ਦਾ ਆਹਿਸਤਾ ਆਹਿਸਤਾ ਇਲਾਜ ਕਰਾਉਣਾ ਹੈ ਇਹ ਯਕੀਨ ਕਰ ਜੋ ਕਿ ਅੰਮੀ ਜਾਨ ਹੀ ਜ਼ਿਆਦਾ ਕਰਦੀ ਆ ਮੈਂ ਤਾਂ ਚਾਹਵਾਂ ਨਾ ਯਕੀਨਨ ਮੈਂ ਜਿਹਾ ਗਾਰ ਹੈਗਾ ਆਪਣਾ ਪੂਰਾ ਘਰ ਵੇਚ ਕੇ ਅਤੇ ਅੰਮੀ ਜਾਨ ਦੇ ਇਲਾਜ 'ਚ ਲਾ ਦੇਵਾਂ ਮੈਂ ਯਕੀਨਨ ਜਦੋਂ ਅੰਮੀ ਤਬੀਅਤ ਖਰਾਬ ਹੁੰਦੀ ਜਦੋਂ ਮੈਂ ਤਬੀਅਤ ਖਰਾਬ ਵੇਚਣਾ ਗਿਆ ਅਤੇ ਬਾਕੀ ਜੀ ਹੁਣ ਜਿਹੜਾ ਬਾਅਦ ਵਲੋਗ ਬਣਾਉਣਾ ਹੈਗਾ ਉਹ ਸਨੇਹ ਦੇ ਚੈਨਲ 'ਤੇ ਅਪਲੋਡ ਹੋਵੇਗਾ ਬਾਕੀ ਵਲੋਗ ਛੋਟਾ ਹੈ ਲੇਕਿਨ ਐਡੀਟਿੰਗ ਕਰਾਂ ਮੈਨੂੰ ਆਸਾਨੀ ਹੋ ਜਾਵੇਗੀ ਕਿ ਬਾਅਦ 'ਚ ਅਗਰ ਵੱਡਾ ਵਲੋਗ ਹੋਵੇ ਨਾ ਐਡੀਟਿੰਗ 'ਤੇ ਹੀ ਮੁਸ਼ਕਿਲ ਹੁੰਦੀ ਹੈਗੀ ਅਤੇ ਵੱਡਾ ਵੀ ਹੋ ਜਾਂਦਾ ਕਿਵੇਂ ਨਾ ਉਹ ਤੁਹਾਨੂੰ ਇੰਨੀ ਠੀਕ ਪਸੰਦ ਆਉਂਦਾ 16-17 ਮਿੰਟਾਂ ਦਾ ਠੀਕ ਰਹਿੰਦਾ ਹੈਗਾ ਵਲੋਗ ਬਾਕੀ ਜੀ ਅੱਲਾਹ ਹਾਫਿਜ਼।